हाँ जी, सत श्री अकाल सारिਆਂ ਨੂੰ। ਵੈਲਕਮ ਟੂ HSP ਕੰਸਟਰਕਸ਼ਨ। ਅੱਜ ਇੱਥੇ ਪ੍ਰੋਜੈਕਟ ਹੈਗਾ ਬੇਸਮੈਂਟ ਦਾ ਚੱਲਦਾ ਪਿਆ ਪ੍ਰੋਜੈਕਟ। ਇੱਥੇ ਕੀ ਹੋਇਆ, ਪਲੰਬਰ ਆਏ ਸੀ, ਉਹ ਟਾਇਲਟ ਸੀ ਇੱਥੇ ਲਾ ਗਏ ਸੀ ਰਾਈਟ ਇੱਥੇ। ਤੇ ਹੁਣ ਜਿਹੜੇ ਆਪਣੇ ਘਰ ਦੇ ਓਨਰ ਉਹ ਕਹਿੰਦੇ ਇੱਥੇ ਨਹੀਂ ਚਾਹੀਦੀ, ਇੱਥੇ ਵੈਨਿਟੀ ਚਾਹੀਦੀ ਆ ਤੇ ਇੱਧਰ ਵਾਲੇ ਪਾਸੇ ਟਾਇਲਟ ਸੀ ਚਾਹੀਦੀ ਆ। ਹੁਣ ਆਪਾਂ ਨੂੰ ਦੁਬਾਰਾ ਸਾਰਾ ਡਿੱਗ ਕਰਨਾ ਪਿਆ ਤੇ ਹੁਣ ਇੱਥੇ ਆਪਣੀ PVC ਦੀ ਪਾਈਪ ਲੱਗੀ ਹੋਈ ਆ ਤੇ ਪਹਿਲਾਂ ਫਲੈਂਜਸ ਸੀ ਤੇ ਕੱਟ ਕੇ ਉਹਨੂੰ ਕੈਪ ਕਰ ਦਿੱਤਾ ਤੇ ਆਪਾਂ ਇਹਨੂੰ ਇੱਥੇ ਵੀ ਕਰ ਸਕਦੇ ਸੀ ਬਟ ਸੇਮ ਥਿੰਗ ਇੱਥੇ ਕਰ ਦਿੱਤੀ। ਤੇ ਹੁਣ ਆਪਾਂ ਇੱਥੇ ਇਹਨੂੰ ਕੱਟਣਾ ਹੈ, ਕੱਟ ਕੇ ਇੱਥੇ ਆਪਾਂ ਵਾਈਪ ਪਾ ਕੇ ਨਾ ਇੱਦਾਂ ਤੇ ਫਿਰ ਵਾਲਾ ਇੱਥੇ ਇਹਦੇ ਨਾਲ ਫਲੈਂਜ ਇੱਥੇ ਇਹਦੇ ਨਾਲ ਕਨੈਕਟ ਕਰਕੇ ਇੱਥੇ ਆਪਣਾ ਉੱਧਰ ਫਲੈਂਜ ਲਾ ਕੇ ਜਾਣਾ। ਤੇ ਆਪਾਂ ਹੁਣ ਇਹ ਪ੍ਰੋਜੈਕਟ ਕਰ ਰਹੇ ਹਾਂ ਤੇ ਆਪਾਂ ਹੁਣ ਇਹਨੂੰ ਕੱਟਣਾ ਹੈ, ਕੱਟ ਕੇ ਇਹਦੇ ਵਿੱਚ ਪਾਣੀ ਆ ਤੇ ਉਸ ਤੋਂ ਬਾਅਦ ਆਪਾਂ ਫਲੈਂਜ ਉੱਥੇ ਕਨੈਕਟ ਕਰਨਾ ਹੈ। ਲਓ ਜੀ, ਹੁਣ ਸਾਡਾ ਬਣ ਗਿਆ ਫਲੈਂਜ ਉੱਥੇ ਲੱਗ ਗਿਆ ਤੇ ਅਸੀਂ ਵੀ ਖੁਸ਼, ਕਸਟਮਰ ਵੀ ਖੁਸ਼।